ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਐਕਸਪੀਰੀਅੰਸ ਸ਼ੇਅਰ ਕਰੂੰਗਾ ਮੇਰੇ 에ਅਰ ਸਪੋਰਟ ਟ੍ਰਿਪ ਦਾ ਸਕੂਲ। ਅਸੀਂ ਉੱਥੇ ਗਏ ਆ ਬਿਕਾਜ਼ ਆਪਾਂ ਗ੍ਰੈਜੂਏਟ ਹੋਣ ਲੱਗੇ ਸਕੂਲ ਅਤੇ ਗ੍ਰੈਜੂਏਸ਼ਨਸ ਬੰਦ ਹੋਈਆਂ, ਪਤਾ ਨਹੀਂ ਕਾਹਤੇ। ਅਤੇ ਮੈਂ ਆਪਣੇ ਫਰੈਂਡਾਂ ਨਾਲ ਗਿਆ ਸੀ ਅਤੇ ਉਹਨਾਂ ਨਾਲ ਖੇਡਣ ਡਿਆ ਸੀ ਅਤੇ ਮੈਂ ਡਾਜਬਾਲ ਖੇਡਣ ਡਿਆ ਸੀ ਉੱਥੇ। ਅਤੇ ਉੱਥੇ ਇੱਕ ਜਿੱਦਾਂ ਬੈਟਲ ਜਿਹਾ ਹੁੰਦਾ ਉਹ ਜਿੱਦਾਂ ਦੋ ਸਟਿਕਸ ਜਿਹੀਆਂ ਫੜੀ ਜੇ ਸਟਿਕਸ ਜਿਹੀਆਂ ਅਤੇ ਉਹਨਾਂ ਨੇ ਬੈਟਲ ਕਰੀ ਅਤੇ ਫਿਰ ਜਿਹੜਾ ਪੈਦਾ ਡਿੱਗ ਕੇ ਥੱਲੇ ਹੈ ਨਾ ਉਹ ਲਾਸਟ ਹੋ ਗਿਆ ਹੈ ਨਾ, ਉਹ ਵੀ ਕੀਤਾ ਸੀ ਮੈਂ। ਅਤੇ ਉੱਥੇ ਬਾਸਕਿਟਬਾਲ ਵੀ ਖੇਡੀ ਮੈਂ ਆਪਣੇ ਇੱਕ ਫਰੈਂਡ ਨਾਲ 1v1 ਕੀਤਾ ਸੀ ਹੈ ਨਾ ਬਾਸਕਿਟਬਾਲ 'ਤੇ। ਅਤੇ ਫਿਰ ਜੰਪਿੰਗ ਵੀ ਕੀਤੀ ਸੀ, ਨੋਰਮਲ ਜੰਪਿੰਗ। ਅਤੇ ਨਾਲੇ ਅਸੀਂ ਰੈਡ ਸਲਾਈਡ ਵੀ ਕੀਤੀ ਸੀ ਵੱਡੀ ਵਾਲੀ, ਵੈਸੇ ਸਕੇਅਰੀ ਨਹੀਂ ਹੈਗੀ। ਅਤੇ ਮੇਰਾ ਇੱਕ ਫਰੈਂਡ ਚੀਕਾਂ ਮਾਰਦਾ ਸੀ ਅਤੇ ਫਿਰ ਜਦੋਂ ਥੱਲੇ ਆਉਂਦਾ ਸੀ ਉਦੋਂ ਹਟ ਗਿਆ। ਅਤੇ ਮੇਰੀ ਟੀਚਰ ਨੇ ਵੀ ਸਲਾਈਡ ਦਿੱਤੀ ਸੀ ਰੈਡ ਵਾਲੀ, ਪਰ ਉਹਨੇ ਸਟ੍ਰੇਟ ਵਾਲੀ ਨਹੀਂ ਦਿੱਤੀ, ਵਿਗਲੀ ਵਾਲੀ ਦਿੱਤੀ। ਅਤੇ ਅਸੀਂ ਉਹ ਜਿਹੜੇ ਜੰਗਲ ਜਿਮ 'ਤੇ ਵੀ ਗਏ, ਸ਼ਾਇਦ ਜੰਗਲ ਜਿਮ ਹੀ ਆ, ਪਰ ਉੱਥੇ ਉਹ ਜਿੱਥੇ ਅਸੀਂ ਖੇਡ ਸਕਦੇ ਅਤੇ ਆਪਣੇ ਕੋਲ ਵੀਡੀਓ ਨਹੀਂ ਬਣਾ ਹੋਈ ਬਿਕਾਜ਼ ਡੈਡੀ ਉੱਥੇ ਹੋਣਾ ਨਹੀਂ ਸੀਗਾ ਜਦੋਂ ਉੱਥੇ ਪ੍ਰਾਈਵੇਟ ਟਾਈਮ 'ਤੇ ਗਏ ਸੀ। ਅਤੇ ਮੈਂ $30 ਲੈ ਕੇ ਗਿਆ ਉੱਥੇ ਹੈ ਨਾ, ਅਤੇ ਮੈਂ ਇੱਕ ਸਲਸ਼ੀ ਲਈ $5 ਹੋ ਗਏ ਹੈ ਨਾ, 2 ਜੰਬੋ ਫੀਜ਼ੀਜ਼ ਲਈ ਆ $10 ਹੋ ਗਏ ਹੈ ਨਾ, ਅਤੇ ਮੈਂ 2 ਪੈਕਸ ਆਫ ਚਿਪਸ ਲਈ $5 ਹੋ ਗਏ, $50 ਹੋ ਗਏ। ਅਤੇ ਮੈਂ ਕੀ ਲਿਆ ਸੀ ਇੱਕ ਹੋਰ, ਉਹ ਯਾਰ ਮਿਨੀ ਡੋਨਟਸ ਲਏ ਸੀਗੇ ਮੈਂ। ਅਤੇ ਫਿਰ ਹਾਂ ਮਿਨੀ ਡੋਨਟਸ ਲਏ ਸੀ ਅਤੇ ਉਹ $15 ਹੋ ਗਏ, ਫਿਰ ਤਾਂ 30 ਹੋ ਗਏ। ਹਾਂ ਅਤੇ ਫਿਰ ਅਸੀਂ ਉੱਥੇ ਠੈਗ ਵੀ ਖੇਡਣ ਡੇ ਸੀਗੇ, ਪਰ ਮੇਰੇ ਇੱਥੇ ਦੁਖਣ ਡਿਆ ਸੀ, ਵੈਸੇ ਮਸਲ ਟਾਇਰਡ ਹੋਈ ਹੈ ਅਤੇ ਫਿਰ ਵੀ ਫਾਸਟ ਰਨ ਕਰੀ ਡਈ ਅਤੇ ਮੈਂ ਇੱਕ ਵਾਰੀ ਵੀ ਨਹੀਂ ਇੱਥੇ। ਵੈਸੇ ਗੱਡੇ ਮੈਨੂੰ ਸਾਰੇ ਸਪਾਟ ਪਤਾ ਉੱਥੇ, ਫਿਰ ਮੈਂ ਛੇਤੀ ਲੱਗ ਵੀ ਸਕਦਾ। ਐਡਵਾਂਟੇਜ ਸੀਗਾ ਤੇਰੇ ਕੋਲ। ਹਾਂ ਜਿਹੜੀ ਇੱਟ ਸੀਗੇ ਉਹ ਕਹਿੰਦੀ ਵੀ ਇਟਸ ਸੋ ਹਾਰਡ ਟੂ ਕੈਚ ਯੂ। ਅਤੇ ਮੈਂ ਕਹਿੰਦਾ ਬਿਕਾਜ਼ ਆਈ ਨੋ ਐਵਰੀ ਸਿੰਗਲ ਇੰਚ ਆਫ ਦਿਸ 에ਅਰ ਸਪੋਰਟਸ। ਹਾਂ ਅਤੇ ਫਿਰ ਨਾਲੇ ਮੈਂ ਫੀਜ਼ੀ ਵੀ ਵਿਨ ਕੀਤੀ ਹੈ ਕੰਟੈਸਟ 'ਤੇ। ਅੱਛਾ ਗੁੱਡ, ਦੈਟ ਵਾਸ ਗ੍ਰੇਟ। ਹਾਂ ਓਵਰਆਲ ਆਪਣੇ ਫਰੈਂਡਸ ਨਾਲ ਜਾ ਕੇ ਤੇਰਾ ਐਕਸਪੀਰੀਅੰਸ ਵਧੀਆ ਰਿਹਾ ਹੈ, ਇੰਜੋਏ ਕੀਤਾ ਤੂੰ ਹੈ। ਹਾਂ ਵੈਸੇ ਨਹੀਂ ਕੀਤਾ ਸਾਨੂੰ ਤੂੰ, ਅਸੀਂ ਤੇਰੇ ਨਾਲ ਜਾਂਦੇ ਹੁੰਦੇ। ਨਹੀਂ ਪਰ ਡੈਡੀ ਨੇ ਮਿਸ ਕੀਤਾ, ਤੁਹਾਨੂੰ ਮਿਸ ਕੀਤਾ, ਸੋਨੀ ਨੇ ਮਿਸ ਕੀਤਾ ਜਦੋਂ ਬੇਲਦੀ ਮੈਂ ਨਹੀਂ ਖੇਡਦੀ। ਠੀਕ ਆ। ਹਾਂ ਬਸ ਆਪਣੀ ਵੀਡੀਓ ਵੀ ਬਣਾਉਂਦੇ ਹੁੰਦੇ ਅੱਜ ਹੀ ਬਣਾਈ, ਪਰ ਹੁਣੇ ਬਣਾਉਗੀ ਫਿਰ ਸਾਰਾ ਕੁਝ ਦੱਸਦਾ। Yeah, thank you for sharing your experience. You're welcome. Bye bye.